ਪੰਜਾਬ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿਧਾਨ ਸਭਾ ਹਲਕਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਇੱਕ 11 ਕਰੋੜ ਰੁਪਏ ਦਾ ਘਪਲੇ ਦਾ ਮਾਮਲਾ ਸਾਹਮਣੇ ਆ ਜਿਹਦੀ ਸ਼ਿਕਾਇਤ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਰਣਬੀਰ ਸਿੰਘ ਭੁੱਲਰ ਵੱਲੋਂ ਕੀਤੀ ਗਈ ਆ। ਪੰਚਾਇਤਾਂ ਦੇ ਵੀ ਦਸਖਤ ਨੇ, ਸ਼ਿਕਾਇਤ ਮੁੱਖ ਮੰਤਰੀ ਪੰਜਾਬ ਨੂੰ ਭੇਜੀ ਗਈ ਆ। ਵਿਸ਼ਾ ਇਹ ਲਿਖਿਆ ਗਾ ਕਿ ਸਾਲ 2019 'ਚ ਸਤਲੁਜ ਦਰਿਆ ਵਿੱਚ ਆਏ ਹੜ੍ਹਾਂ ਨਾਲ ਨੁਕਸਾਨੀ ਗਈ ਫਸਲ ਦੇ ਮੁਆਵਜ਼ੇ ਦੀ ਰਾਸ਼ੀ ਜ਼ਿਲ੍ਹਾ ਪ੍ਰਸ਼ਾਸਨ ਅਤੇ MLA ਫਿਰੋਜ਼ਪੁਰ ਸ਼ਹਿਰੀ ਪਰਮਿੰਦਰ ਸਿੰਘ ਪਿੰਕੀ ਦੀ ਮਿਲੀ ਭੁਗਤ ਨਾਲ ਖੁਰਦਬੁਰਦ ਕਰਨ ਸੰਬੰਧੀ ਇਹ ਮੁੱਖ ਮੰਤਰੀ ਭਗਵੰਤ ਮਾਨ ਨੂੰ ਚਿੱਠੀ ਲਿਖੀ ਗਈ ਹੈ। ਮੌਜੂਦਾ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਰਣਬੀਰ ਸਿੰਘ ਭੁੱਲਰ ਅਤੇ ਹੋਰ ਪੰਚਾਇਤਾਂ ਵੱਲੋਂ ਦਸਖਤ ਕਰਕੇ ਚਿੱਠੀ ਭੇਜੀ ਗਈ ਆ, ਜਿਹਦੇ 'ਚ ਲਿਖਿਆ ਗਿਆ ਕਿ ਬੇਨਤੀ ਹੈ ਕਿ ਸਾਡੇ ਇਲਾਕੇ ਦੇ ਪਿੰਡ ਬੱਗੇ ਵਾਲਾ, ਮੁੱਠੀਆਂ ਵਾਲਾ, ਨਿਹਾਲਾ ਲਵੇਰਾ, ਬੰਡਾਲਾ, ਧੀਰਾ, ਤੁੱਲੀ ਗੁਲਾਮ, ਬਸਤੀ ਰਾਮਲਾਲ ਆਦਿ ਕਰੀਬ 20 ਪੰਚਾਇਤਾਂ ਤੁਸੀਂ ਬੰਨ ਤੋਂ ਅੰਦਰ ਸਤਲੁਜ ਦਰਿਆ ਦੇ ਇਲਾਕੇ ਵਿੱਚ ਆਉਂਦੀਆਂ ਹਨ। 2019 ਦੇ ਇਸ ਇਲਾਕੇ ਵਿੱਚ ਸਤਲੁਜ ਦਰਿਆ ਦਾ ਹੜ੍ਹ ਆਉਣ ਕਾਰਨ ਫਸਲ ਬਰਬਾਦ ਹੋ ਗਈ ਸੀ, ਜਿਸ ਦਾ ਮੁਆਵਜ਼ਾ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ, ਪਰ ਸਾਡੇ ਹਲਕੇ ਦੇ MLA ਰਹਿ ਚੁੱਕੇ ਪਰਮਿੰਦਰ ਸਿੰਘ ਪਿੰਕੀ ਉਸ ਸਮੇਂ ਸਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਜਾਲਸਾਜ਼ ਕਰਕੇ ਰਾਸ਼ੀ ਕਿਸਾਨਾਂ ਨੂੰ ਨਹੀਂ ਦਿੱਤੀ ਗਈ ਅਤੇ ਆਪਣੇ ਨਿੱਜੀ ਲੋਕਾਂ ਦੇ ਖਾਤੇ ਵਿੱਚ ਜਾਲਸਾਜ਼ ਨਾਲ ਪਾਈ ਗਈ ਅਤੇ ਇਲਾਕੇ ਦੇ ਕਿਸਾਨਾਂ ਨੂੰ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ। ਵਾਰ ਵਾਰ ਦਫ਼ਤਰਾਂ ਦੇ ਚੱਕਰ ਲਾਉਣ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕਰਨ 'ਤੇ ਸਾਡੀ ਕੋਈ ਸੁਣਵਾਈ ਨਹੀਂ ਹੋਈ ਅਤੇ ਕਿਰਪਾ ਕਰਕੇ ਇਸ ਘੁਟਾਲੇ ਦੀ ਨਿਰੋਲ ਪੜਤਾਲ ਕੀਤੀ ਜਾਵੇ ਅਤੇ ਕਿਸਾਨਾਂ ਨੂੰ ਬੰਦ ਦਾ ਮੁਆਵਜ਼ਾ ਰਾਸ਼ੀ ਦਿੱਤਾ ਜਾਵੇ, ਆਪ ਜੀ ਦੀ ਮਿਹਰਬਾਨੀ ਹੋਗੀ। ਇਹ ਚਿੱਠੀ ਰਣਬੀਰ ਸਿੰਘ MLA ਫਿਰੋਜ਼ਪੁਰ ਸਿਟੀ ਵੱਲੋਂ ਲਿਖੀ ਗਈ ਆ। ਇਸ ਤੋਂ ਬਾਅਦ ਹੁਣ ਵਿਜੀਲੈਂਸ ਨੇ ਜਾਂਚ ਸ਼ੁਰੂ ਕਰ ਦਿੱਤੀ ਆ। ਦੋਸ਼ ਲਗਾਏ ਗਏ ਨੇ ਕਾਂਗਰਸ ਪਾਰਟੀ ਦੇ ਜਿਹੜੇ ਸਾਬਕਾ ਵਿਧਾਇਕ ਰਹਿ ਚੁੱਕੇ ਨੇ ਪਰਮਿੰਦਰ ਸਿੰਘ ਪਿੰਕੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਜਿਹਦੇ 'ਚ ਪਟਵਾਰੀ ਵੀ ਹੋ ਸਕਦੇ ਨੇ, ਰੈਵੀਨਿਊ ਵਿਭਾਗ ਦੇ ਜਿਹੜੇ ਮੁਲਾਜ਼ਮ ਅਧਿਕਾਰੀ ਉਹ ਵੀ ਹੋ ਸਕਦੇ ਨੇ। ਵਿਧਾਇਕ ਤੋਂ ਪਹਿਲਾਂ ਉੱਥੋਂ ਦੀ ਕਿਸਾਨ ਜਥੇਬੰਦੀ ਨੇ ਵੀ ਸ਼ਿਕਾਇਤ ਕੀਤੀ ਸੀ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਗੁਰਸੇਵ ਸਿੰਘ ਧਾਲੀਵਾਲ ਹੁਣਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ, ਪਰ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਹੈਗਾ। ਜਿਹੜੇ ਕਿਸਾਨ ਨੇ ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਉਸ ਸਮੇਂ ਪੂਰੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਕਰੀਬ 14,86,00,000 ਰੁਪਈਆ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਸੀ ਸਾਲ 2018-2019 'ਚ। ਫਿਰੋਜ਼ਪੁਰ ਹਲਕੇ ਵਾਸਤੇ 10,28,00,000 ਰੁਪਈਆ, ਵਿਧਾਨ ਸਭਾ ਹਲਕਾ ਜੀਰਾ ਵਾਸਤੇ 3,29,00,000 ਰੁਪਈਏ ਅਤੇ ਗੁਰੂ ਹਰ ਸਹਾਏ ਵਾਸਤੇ 1,27,00,000 ਰੁਪਈਏ, ਕੁੱਲ 14,86,00,000 ਰੁਪਈਆ ਦਿੱਤਾ ਗਿਆ ਸੀ। ਲੇਕਿਨ ਜਿਹੜਾ ਇਲਜ਼ਾਮ ਲੱਗੇ ਨੇ, ਦੋਸ਼ ਲੱਗੇ ਨੇ ਕਿ ਜ਼ਿਆਦਾ ਫਿਰੋਜ਼ਪੁਰ ਸਿਟੀ ਦੇ ਵਿੱਚ ਘਪਲਾ ਹੋਇਆ, ਇੱਥੇ ਪਿੰਡ ਵੀ ਨਹੀਂ ਸੀ, ਕਿਸਾਨ ਵੀ ਨਹੀਂ ਪ੍ਰਭਾਵਿਤ ਹੋਏ, ਲੇਕਿਨ ਰਕਮ ਜਿਹੜੀ ਆ ਉਹ 10,28,00,000 ਰੁਪਈਏ ਦਿੱਤੀ ਗਈ ਉਹਨਾਂ ਲੋਕਾਂ ਨੂੰ ਦਿੱਤੀ ਗਈ ਜਿਨ੍ਹਾਂ ਦੀ ਜ਼ਮੀਨ ਵੀ ਨਹੀਂ ਹੈ। ਇਸ ਮਸਲੇ 'ਚ ਅਸੀਂ ਸਭ ਤੋਂ ਪਹਿਲਾਂ ਗੱਲਬਾਤ ਕੀਤੀ ਗੁਰਸੇਵ ਸਿੰਘ ਧਾਲੀਵਾਲ, ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ ਨੇ, ਉਹਨਾਂ ਨੇ ਕੀ ਇਲਜ਼ਾਮ ਲਗਾਏ ਨੇ, ਪਹਿਲਾਂ ਉਹਨਾਂ ਦਾ ਦੁੱਖ ਤਕਲੀਫ ਸੁਣ ਲੈਂਦੇ ਨੇ, ਉਸ ਤੋਂ ਬਾਅਦ ਬਾਕੀ ਜਿਹੜੇ ਲੋਕ ਨੇ ਜਿਨ੍ਹਾਂ 'ਤੇ ਸ਼ਿਕਾਇਤ ਕੀਤੀ ਜਾਂ ਜਿਨ੍ਹਾਂ 'ਤੇ ਇਲਜ਼ਾਮ ਲੱਗੇ ਨੇ ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਭਾਜੀ ਇਹ ਹੈ ਕਿ 18-19 ਦਾ ਲਗਭਗ 21 ਕਰੋੜ ਰੁਪਈਆ ਆਇਆ ਸੀ ਜੀ, ਜਿਹੜੇ ਲੋਕਾਂ ਦਾ ਤਾਰੋਂ ਪਾਰ ਤੇ ਦਰਿਆ ਦੇ ਪਾਣੀ ਚੜ੍ਹਨ ਕਾਰਨ, ਹੜ੍ਹਾਂ ਕਾਰਨ ਫਸਲ ਤਬਾਹ ਹੋ ਗਈ। ਤਾਰੋਂ ਪਾਰ ਤੇ ਦਰਿਆ ਹੈ, ਦਰਿਆ ਦੇ ਕੰਢੇ ਤੇ ਉਹ ਫਸਲ ਤਬਾਹ ਹੋ ਗਈ। ਉਸ ਤੋਂ ਬਾਅਦ ਹੋਇਆ ਕਿ 10 ਕਰੋੜ ਕੁਛ ਰੁਪਈਏ ਇੱਕ ਵਾਰੀ ਆਏ ਤੇ 10 ਕਰੋੜ ਕੁਛ ਰੁਪਈਏ 19 ਚ ਆਏ। ਠੀਕ ਹੈ ਜੀ। ਇੰਨੇ ਜ਼ਬਰਦਸਤ ਕਿਸਾਨਾਂ ਨਾਲ ਲੁੱਟ ਕੀਤੀ ਤੇ ਕਿਸਾਨਾਂ ਦਾ ਗਲ ਘੁੱਟਿਆ ਗਿਆ। ਜਿਹੜੇ ਕਿਸਾਨਾਂ ਦੇ ਨਾਂ ਤੇ ਪੈਸੇ ਆਏ ਸੀ ਗਦੌਰੀ ਦੇ ਭਾਅ ਤੇ ਜੀ, ਉਹ ਕਿਸਾਨਾਂ ਦੀ 18 ਵਿੱਚ ਗਦੌਰੀ ਤੋੜੀ ਗਈ ਪਹਿਲਾਂ। ਅੱਛਾ ਜੀ। ਕਿਸਾਨਾਂ ਨੂੰ ਵਾਂਝੇ ਕੀਤਾ ਗਿਆ ਗਦੌਰੀ ਤੋਂ। ਉਸ ਤੋਂ ਬਾਅਦ ਆਪਦੇ ਮਨਪਸੰਦ ਬੰਦਿਆਂ ਦੇ ਨਾਂ ਤੇ ਜਾਲੀ ਗਦੌਰੀਆਂ ਬਣਾ ਕੇ ਜੀ, ਤੇ ਜਿਨ੍ਹਾਂ ਦਾ ਉੱਥੇ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ ਸੀ, ਉਹਨਾਂ ਨੂੰ ਪੈਸੇ ਪਾ ਕੇ ਤੇ ਮੌਕੇ ਦੀ ਸਰਕਾਰ ਦੇ MLA ਨੇ ਤੇ ਉਸ ਵੇਲੇ ਅਫਸਰਾਂ ਨੇ ਰਲ ਕੇ ਸਾਰਾ ਗਬਨ ਕੀਤਾ ਇਹਦੇ ਤੇ। ਅੱਛਾ ਜੀ। ਹਾਂ ਤੇ ਇਹ ਸਿਰਫ ਤੁਸੀਂ
ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰ ਰਹੇ ਹੋ ਕਿ ਫਿਰੋਜ਼ਪੁਰ ਹਲਕੇ ਦੀ ਗੱਲ ਕਰ ਰਹੇ ਹੋ ਜੀ? ਸਿਟੀ ਤੇ ਫਿਰੋਜ਼ਪੁਰ ਦੇਹਾਤੀ। ਹਾਂਜੀ, ਇਹ ਦੱਸੋ ਤੁਹਾਡੀ ਜਥੇਬੰਦੀ ਕਿਹੜੀ ਹੈ ਜੀ? ਮੈਂ ਬੀਕੇ ਜੀ ਸਿੱਧੂਪੁਰ ਦਾ ਬਲਾਕ ਪ੍ਰਧਾਨ ਹੈ ਡੱਲੇਵਾਲ ਸਾਹਿਬ। ਆਪਣਾ ਮੈਨੂੰ ਇਹ ਦੱਸੋ ਕਿ ਤੁਸੀਂ ਸ਼ਿਕਾਇਤਾਂ ਕੀਤੀਆਂ ਸੀ ਜੀ ਜਥੇਬੰਦੀ ਵੱਲੋਂ? ਭਾਜੀ ਅਸੀਂ ਮੀਟਿੰਗ ਦੇ ਵਿੱਚ ਧਾਰੀਵਾਲ ਸਾਹਿਬ ਜਿਹੜੇ ਕੁਲਦੀਪ ਧਾਰੀਵਾਲ ਜੀ ਉਹਨਾਂ ਨੂੰ ਤਿੰਨ ਵਾਰੀ ਲਿਖਤੀ ਤੌਰ ਤੇ ਸ਼ਿਕਾਇਤ ਦੇ ਕੇ ਆਏ ਹਾਂ ਜੀ। ਉਹ ਵੀ ਦੇਖੋ ਪਿੰਡਾਂ ਦੇ ਨੰਬਰਦਾਰਾਂ ਨੇ ਸ਼ਿਕਾਇਤਾਂ ਕੀਤੀਆਂ ਸਾਨੂੰ, ਲਿਖ ਕੇ ਦਿੱਤੀਆਂ ਜਥੇਬੰਦੀ ਨੂੰ ਜੀ, ਉਹਨਾਂ ਦੇ ਨਾਲ ਦੀਆਂ ਇਹਦੀ ਇੱਕ ਵਿਜੀਲੈਂਸ ਪੜਤਾਲ ਕੀਤੀ ਵੀ ਕਰਨ ਵੀ ਡਈ ਹੈ। ਅੱਛਾ ਜੀ। ਇਹਦੀ ਪੜਤਾਲ ਇੱਕ ਬੰਦੇ ਵੱਲੋਂ ਨੀ, ਘੱਟੋ ਘੱਟ ਦਸਾਂ ਬੰਦਿਆਂ ਨੂੰ ਪੜਤਾਲ ਹੈ, ਪਰ ਉਹਦੇ ਤੇ ਇੱਕ ਤਹਿਸੀਲ ਡੀਸੀ ਵੀ ਕਰ ਰਹੀ, ਪਰ ਉਹਦੇ ਕਰ ਕੁਛ ਨੀ ਰਹੀ। ਪਿਛਲੇ ਡੇਢ ਸਾਲ ਤੋਂ ਉਵੇਂ ਪਿਆ ਹੋਇਆ, ਉਹਨੂੰ ਕੋਈ ਛੇੜਦਾ ਨੀ ਹੈ। ਨਹੀਂ, ਡੀਸੀ ਕਿਹੜਾ ਹੁਣ ਕਿਹੜੀ ਜਾਂਚ ਕਰੇ ਜੀ ਵਿਜੀਲੈਂਸ ਤੇ? ਔਰ ਡੀਸੀ ਦੇਖੋ ਜੀ, ਡੀਸੀ ਹੈਗਾ ਜੇਸ਼ ਧਮਨ। ਅੱਛਾ ਜੀ। ਤੇ ਐਸ ਐਸ ਪੀ ਵਿਜੀਲੈਂਸ ਤੇ ਮੈਨੂੰ ਯਾਦ ਭੁੱਲਿਆ ਹੋਇਆ ਨਾਮ, ਪਰ ਨੰਬਰ ਫੀਡ ਉਹਨਾਂ ਦਾ, ਮੈਂ ਜੇ 2 ਮਿੰਟ ਦਿਓਗੇ ਤੇ ਮੈਂ ਤੁਹਾਨੂੰ ਕੱਢ ਕੇ ਦੇ ਸਕਦਾ। ਅੱਛਾ, ਉਹ ਹੁਣ ਜਾਂਚ ਕਰ ਰਹੇ ਹੋ ਵੀ ਜੀ? ਨਹੀਂ ਭਾਜੀ, ਉਹ ਨਹੀਂ ਕਰ ਰਹੇ, ਉਹ ਕੇਸ ਨੂੰ ਨਪਿਆ ਹੋਇਆ, ਸਾਲ ਤੋਂ ਉੱਪਰ ਹੋ ਗਿਆ, ਉਹ ਕਿਸੇ ਦੇ ਬੰਦੇ ਦੇ ਬਿਆਨ ਨਹੀਂ ਦਰਜ ਕਰ ਰਹੇ। ਜਿਹੜੇ ਤੁਹਾਡੇ ਐਮਐਲਏ ਨੇ, ਪਤਾ ਲੱਗਾ ਜਿਹੜੇ ਰਣਵੀਰ ਸਿੰਘ ਭੁੱਲਰ ਸਾਹਿਬ ਨੇ, ਉਹਨਾਂ ਨੇ ਮੁੱਖ ਮੰਤਰੀ ਸਾਹਿਬ ਨੂੰ ਸ਼ਿਕਾਇਤ ਕੀਤੀ ਇਸ ਮਸਲੇ ਦੀ? ਨਹੀਂ ਭਾਜੀ, ਉਹ ਨਹੀਂ ਕੁਛ ਕਰ ਰਹੇ, ਮੈਨੂੰ ਇਸ ਗੱਲ ਦਾ ਧਿਆਨ ਨਹੀਂ ਆ, ਪਰ ਐਮਐਲਏ ਨੂੰ ਅਸੀਂ ਹਜ਼ਾਰ ਵਾਰੀ ਦੋਨਾਂ ਐਮਐਲਏ ਦੇ ਹਾਥੀ ਨੂੰ ਤੇ ਇਸ ਟਾਈਮ ਦੇ ਜਿਹੜੇ ਸਿਟੀ ਦੇ ਐਮਐਲਏ ਭੁੱਲਰ ਸਾਹਿਬ ਦੋਨਾਂ ਨੂੰ ਦੱਸ ਕੇ ਕਹਿ ਚੁੱਕੇ ਆ, ਪਰ ਉਹ ਅੱਗੇ ਗੱਲ ਨਹੀਂ ਪਹੁੰਚਾ ਰਹੇ ਸੀ, ਪਰ ਅਸੀਂ ਚੰਡੀਗੜ੍ਹ ਆ ਕੇ ਪਹੁੰਚਾ ਕੇ ਗਏ। ਅੱਛਾ ਜੀ। ਹਾਂ, ਉਹਨਾਂ ਨੂੰ ਇਸ ਗੱਲ ਦਾ ਸ਼ਾਇਦ ਪਤਾ ਲੱਗ ਗਿਆ ਹੋਵੇ ਕਿ ਜਥੇਬੰਦੀ ਐਕਟਿਵ ਹੋ ਕੇ ਕਰ ਰਹੀ ਆ ਜੀ, ਤੇ ਕਿਤੇ ਨਾ ਕਰਾਜੇ ਤੇ ਅਸੀਂ ਵੀ ਸ਼ਿਕਾਇਤ ਦੇ ਦਈਏ, ਇਹ ਗੱਲ ਦਾ ਮੈਨੂੰ ਨਹੀਂ ਪਤਾ, ਪਰ ਭੁੱਲਰ ਸਾਹਿਬ ਨੂੰ 3 ਵਾਰੀ ਮਿਲੇ ਇਸ ਮੁੱਦੇ ਤੇ, ਪਰ ਉਹਨਾਂ ਕੋਈ ਵੀ ਜਿਹੜਾ ਸਾਨੂੰ ਪ੍ਰਤੀਕਰਮ ਨਹੀਂ ਦਿੱਤਾ ਸੀ, ਕਿਸਾਨ ਦੇ ਕੋਈ ਪੱਖ ਨਹੀਂ ਲਿਆ ਉਹਨਾਂ ਜੀ। ਤੁਹਾਨੂੰ ਲੱਗਦਾ ਇਹਦੇ ਚ ਜਿਹੜੇ ਕਈ ਲੀਡਰ ਤੇ ਅਫਸਰ ਵੀ ਸ਼ਾਮਿਲ ਨੇ ਜੀ? ਬਿਲਕੁਲ ਜੀ, ਇਹਦੇ ਵਿੱਚ ਕੋਈ ਡੀਸੀ ਲੈਵਲ ਦੇ, ਐਸਡੀਐਮ ਲੈਵਲ ਦੇ ਤੇ ਥੱਲੇ ਜਿਹੜੇ ਪਟਵਾਰੀ ਸੀ ਉਹਨਾਂ ਮਿਲ ਕੇ ਜਿਹੜਾ ਇਹ ਸਾਰਾ ਘਪਲਾ ਕੀਤਾ ਹੋਇਆ, ਕੋਈ ਛੋਟਾ ਘਪਲਾ ਨਹੀਂ ਹੈ, ਬਹੁਤ 21 ਕਰੋੜ ਹੁੰਦਾ ਤੇ ਪਤਾ ਨੀ ਹਜ਼ਾਰਾਂ ਕਿਸਾਨਾਂ ਦੇ ਰੋਜ਼ਗਾਰ ਚੁੱਲ੍ਹੇ ਚੱਲਣੇ ਸੀ ਇਹਨਾਂ ਪੈਸਿਆਂ ਤੋਂ, ਕਿਉਂਕਿ ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ ਸੀ, ਪਰ ਜਿਹੜਾ ਉਹ ਕਿਸਾਨਾਂ ਦਾ ਜਿੱਥੇ ਰੱਬ ਨੇ ਗਲਾ ਘੁੱਟਿਆ, ਉੱਥੇ ਇਹਨਾਂ ਲੀਡਰਾਂ ਨੇ ਤੇ ਭ੍ਰਿਸ਼ਟ ਨੇਤਾ ਨੇ ਵੀ ਘੁੱਟਿਆ। ਤੁਸੀਂ ਆਪ ਸੁਣਿਆ ਜਿਹੜੇ ਕਿਸਾਨ ਆਗੂ ਨੇ ਗੁਰਸੇਵਕ ਸਿੰਘ ਧਾਲੀਵਾਲ, ਉਹਨਾਂ ਨੇ ਕੀ ਇਲਜ਼ਾਮ ਲਗਾਏ ਨੇ? ਇਸ ਤੋਂ ਬਾਅਦ ਅਸੀਂ ਮੌਜੂਦਾ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਰਣਵੀਰ ਸਿੰਘ ਭੁੱਲਰ, ਉਹਨਾਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਵਾ ਤੇ ਉਹ ਹੁਣ ਕੀ ਕਹਿ ਰਹੇ ਕਿ ਮੁਆਵਜ਼ਾ ਮਿਲੂਗਾ ਜਾਂ ਨਹੀਂ ਮਿਲੂਗਾ, ਜਾਂ ਜਿਹੜੇ ਕਸੂਰਵਾਰ ਲੋਕ ਨੇ ਉਹਨਾਂ ਖਿਲਾਫ ਕਾਰਵਾਈ ਹੋਵੇਗੀ ਜਾਂ ਨਹੀਂ? ਨਹੀਂ, ਉਹ ਸ਼ਿਕਾਇਤ ਜਿਹੜੀ ਹੈ ਨਾ ਜੀ, ਜਿਹੜੀ ਮੈਂ ਤਾਂ ਸਿੱਧਾ ਹੀ ਇੰਨਾ ਹੀ ਕਿਹਾ ਸੀਗਾ ਵੀ ਇਸ ਘਟਾਲੇ ਦੀ ਜਾਂਚ ਕੀਤੀ ਜਾਵੇ ਜੀ, ਹਨਾ, ਲੰਬੀ ਚੌੜੀ ਕੁਛ ਨੀ ਲਿਖਿਆ, ਤੇ ਉਸ ਤੋਂ ਪਹਿਲਾਂ ਇਹਦੀ ਜਾਂਚ ਸ਼ੁਰੂ ਹੋ ਗਈ ਸੀਗੀ ਵਿਜੀਲੈਂਸ ਵੱਲੋਂ ਜੀ, ਜਿਹੜੀ ਅੰਡਰ ਪ੍ਰੋਸੈਸ ਸੀਗੀ, ਉਹਦੇ ਚ ਮਤਲਬ ਰਿਪੋਰਟ ਦਾ ਨੀ ਪਤਾ ਵੀ ਕੀ ਹੋਈ ਆ ਜੀ, ਤੇ ਹਜੇ ਜਿਹੜਾ 11 ਕਰੋੜ ਰੁਪਈਆ ਪਤਾ ਨੀ ਲੱਗਾ ਕਿ ਕੌਣ ਖਾ ਗਿਆ ਜੀ? ਇਹਨਾਂ ਨੇ ਕੀ ਕੀਤਾ ਜੀ, ਜੋ ਕੁਛ ਚੈੱਕ ਇਹਨਾਂ ਨੇ ਜਿਵੇਂ ਕਿਸੇ ਲੀਡਰਾਂ ਨੇ ਆਪਦੇ ਚਹੇਤਿਆਂ ਦੇ ਨਾਂ ਤੇ ਕਟਾਤੇ, ਜਿਹਨਾਂ ਦੀ ਪੈਲੀ ਜਾਣੀ ਸੀ ਜੀ, ਪੈਲੀ ਵਾਲਿਆਂ ਨੂੰ ਵੈਸੇ ਮਿਲੇ ਨੀ। ਅੱਛਾ, ਜਿਨ੍ਹਾਂ ਦੀ ਪੈਲੀ ਹੈ ਸੀ ਉਹਨਾਂ ਨੂੰ ਮਿਲੇ ਨੀ, ਜਿਹੜੇ ਨਹੀਂ ਸੀ ਹੈਗੀ ਆਪਣੀ ਜ਼ਮੀਨ ਉਹਨਾਂ ਨੂੰ ਮਿਲ ਗਏ? ਕੁਛ ਇੱਕ ਇਹੋ ਜਿਹੇ ਜਿਨ੍ਹਾਂ ਦੇ ਕੋਲ ਇੱਕ ਬਰਲਾ ਵੀ ਹੈਨੀ ਸੀ ਤੇ ਉਹਨਾਂ ਨੂੰ ਚੱਕ ਮਿਲ ਗਏ। ਅੱਛਾ ਜੀ। ਔਰ 1-2 ਲੀਡਰਾਂ ਦੇ ਪੀਏ ਸੀਗੇ ਤੇ ਉਹਨਾਂ ਨੇ ਬਾਅਦ ਚੋਂ ਵੈਸੇ ਵਾਪਸ ਕੀਤੇ ਡਰਦਿਆਂ ਨੇ। ਅੱਛਾ ਜੀ। ਜਮ੍ਹਾਂ ਕਰਾਤੇ ਫਿਰ ਸਰਕਾਰ ਦੇ ਖਾਤੇ ਚ। ਅੱਛਾ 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 ਜੀ, ਕੁਛ ਇਹੋ ਜਿਹਾ ਵੀ ਹੋਇਆ। ਇਹ ਮੁਆਵਜ਼ਾ ਕਿਸ ਚੀਜ਼ ਦਾ ਹੈ ਸਰਕਾਰ ਵੱਲੋਂ? ਇਹ ਗੜੇਮਾਰ ਹੋਈ ਸੀਗੀ ਜੀ, ਮਤਲਬ ਉਹਦਾ ਸੀਗਾ। ਅੱਛਾ ਅੱਛਾ ਜੀ, ਤੇ ਇਹਦੇ ਚ ਖਰਾਬੇ ਦਾ ਸੀ, ਤੇ ਇਹਦੇ ਚ ਕਿਉਂਕਿ ਖਰਾਬੇ ਵਾਲਾ ਮਸਲਾ ਤੇ ਸਿੱਧਾ ਡਿਪਟੀ ਕਮਿਸ਼ਨਰ ਦੇ ਨਾਲ ਜੁੜਿਆ ਹੁੰਦਾ? ਉਹ ਇਨਵੋਲਵ ਸੀਗੇ ਜੀ ਸਾਰੇ, ਸਾਰੀ ਪ੍ਰਸ਼ਾਸਨ ਵੀ ਇਨਵੋਲਵ ਸੀਗਾ, ਇਹ ਰਲ ਮਿਲ ਕੇ ਹੀ ਸਾਰਾ ਹੋਇਆ ਜੀ। ਇਸ ਤੋਂ ਬਾਅਦ ਅਸੀਂ ਕਾਂਗਰਸ ਪਾਰਟੀ ਦੇ ਜਿਹੜੇ ਵਿਧਾਇਕ ਰਹਿ ਚੁੱਕੇ ਨੇ ਪਰਮਿੰਦਰ ਸਿੰਘ ਪਿੰਕੀ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ 3 ਫੋਨ ਨੇ, 3 ਫੋਨਾਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਉਹਨਾਂ ਦੇ ਪੀਏ ਨੇ ਫੋਨ ਚੁੱਕਿਆ, ਉਹ ਕਹਿ ਰਹੇ ਕਿ ਮੈਂ ਕਿਸੇ ਵਿਆਹ ਦੇ ਸਮਾਗਮ 'ਚ ਆ, ਮੈਨੂੰ ਪਤਾ ਨਹੀਂ ਕਿ ਪਿੰਕੀ ਸਾਹਿਬ ਕਿੱਥੇ ਨੇ। ਫਿਰ ਇੱਕ ਹੋਰ ਉਹਨਾਂ ਦੇ ਪੀਏ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਫੋਨ ਕੱਟ ਦਿੱਤਾ, ਅਤੇ ਪਰਮਿੰਦਰ ਸਿੰਘ ਪਿੰਕੀ ਉਹਨਾਂ ਦੇ ਨਾਲ ਅਸੀਂ ਵਾਰ ਵਾਰ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਉਹਨਾਂ ਦਾ ਵੀ ਪੱਖ ਲਿਆ ਜਾਵੇ, ਲੇਕਿਨ ਉਹਨਾਂ ਨੇ ਫੋਨ ਨਹੀਂ ਚੱਕਿਆ। ਪਰ ਹੁਣ ਕੁੱਲ ਮਿਲਾ ਕੇ ਅਗਰ ਗੱਲ ਕਰ ਸਕਦੇ ਕਿ ਜਿਹੜੇ ਕਿਸਾਨਾਂ ਦਾ ਮੁਆਵਜ਼ਾ ਕਰੀਬ 11 ਕਰੋੜ ਦੱਸਿਆ ਜਾ ਰਿਹਾ, 10 ਕਰੋੜ 28 ਲੱਖ ਰੁਪਈਏ ਜਿਹੜਾ ਫਿਰੋਜ਼ਪੁਰ ਸਿਟੀ ਦੇ ਵਿੱਚ ਵੰਡਿਆ ਗਿਆ ਮੁਆਵਜ਼ਾ, ਉਸ ਮਸਲੇ ਦੇ ਵਿੱਚ ਕਾਰਵਾਈ ਕਿਉਂ ਨਹੀਂ ਹੋਈ? ਜਿਹੜੇ ਵੀ ਲੋਕ ਕਸੂਰਵਾਰ ਨੇ ਉਹਨਾਂ ਦੇ ਖਿਲਾਫ਼ ਕਾਰਵਾਈ ਹੋਣੀ ਚਾਹੀਦੀ ਆ,
लेकिन मन्या जा रहा है कि इस मसले दे विच उत्थों दी पुलिस ते जिला प्रशासन भी मिलिया होया उन्हां अफसरां दी मिली भुगत दे नाल ही जिहड़ा ये मुआवजा किसानां नूं नहीं मिलिया जदके शिकायतां जिहड़ियां उह लोक कर करके थक चुके ने। इहदे च कई पटवारियों का नाम भी आ रहा लेकिन इस मसले च कोई भी कार्रवाई नहीं हुई। हालांकि तहसीलदार फिरोजपुर वालों भी इस मसले दे विच कई पटवारियों नूं नोटिस कढ़िया गया सी कि साल 2019 दे विच सतलुज दरिया विच आए हड़ां नाल नुकसानी गई फसल के मुआवजे की राशि जिला प्रशासन ते MLA फिरोजपुर शहरी परमिंदर सिंह पिंकी की मिली भुगत नाल खुरदबुद करन संबंधी जो शिकायत आई आ। इस संबंध में जिला प्रशासन वालों कोई 11 पटवारियों भी कहा गया सी कि अपरोतक विषय अधीन आप लिखा जाता है कि मानसून सीजन 2019 दौरान भारी हड़ाकार हुए नुकसान संबंधी जो आप वालों रजिस्टर रोल रजिस्टर असैसमेंट तैयार किए गए ने वह आप वालों अजे तक दफ्तर कानूनगो तहसील फिरोजपुर जमा नहीं करवाए गए। आप इसलिए आप हर हालत में 12 दिसंबर 2022 दिन सोमवार को 12 बजे तक जमा करवाए दें ता जो अपरोतक विषय संबंधी शिकायत की पड़ताल करके उच्च अधिकारियों को भेजी जा सके। ये पटवारी किहड़े किहड़े सी राकेश कपूर पटवारी विजय कुमार पटवारी अमरीक सिंह पटवारी नैन कपूर पटवारी रमन धवन पटवारी वरुण बांसल पटवारी चन्नण सिंह पटवारी अरविंद कुमार कोशल पटवारी धर्मिंदर कुमार पटवारी अभय धवन पटवारी अते जगसीर सिंह पटवारी। ये 11 पटवारियों नूं चिट्ठी कढ़ी गई सी लेकिन हाले तक ये मसला ना डिप्टी कमिश्नर भी उत्थे 3 बदले जा चुके ने पर किसी ने भी इस मसले दे विच हाले जिहड़े पीड़ित किसान ने उन्हां नूं मुआवजा नहीं मिलिया जिहड़े कसूरवार लोग ने उन्हां दे खिलाफ़ कोई कार्रवाई नहीं हुई। तो लगता है कि हुण जिवें इस मसले की जांच विजिलेंस नूं भी दित्ती गई है लेकिन विजिलेंस अधिकारी उत्थों दे फिरोजपुर दे वह भी चुप ने। देखदा कि इस मसले च पीड़ितां नूं इंसाफ ते जिहड़े कसूरवार लोग उन्हां खिलाफ़ कानून दे तहत कदों कार्रवाई हुंदी है। फिलहाल ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸੇ ਤਰ੍ਹਾਂ ਦੇਖਦੇ ਰਹੋ ABC ਪੰਜਾਬ। ਧੰਨਵਾਦ।